ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ। ਹਰ ਐਤਵਾਰ ਨੂੰ ਡਸਕੇ ਪਿੰਡ ਦੇ ਵਿੱਚ ਆਪਾਂ ਮਿਲਦੇ ਹਾਂ ਮਰੀਜ਼ਾਂ ਨੂੰ, ਜਿਹੜੇ ਛੋਟੀ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਜੂਝ ਰਹੇ ਹੈ। ਕਈ ਕਈ ਸਾਲਾਂ ਤੋਂ ਅੰਗਰੇਜ਼ੀ ਦਵਾਈਆਂ ਜਾਂ ਹੋਰ ਦਵਾਈਆਂ ਖਾ ਖਾ ਕੇ ਅੱਕ ਥੱਕ ਚੁੱਕੇ ਹੈ, ਬਿਮਾਰੀਆਂ ਤੋਂ ਖਹਿੜਾ ਨਹੀਂ ਛੁੱਟ ਰਿਹਾ, ਦਵਾਈਆਂ ਤੋਂ ਖਹਿੜਾ ਨਹੀਂ ਛੁੱਟ ਰਿਹਾ। ਉਹਨਾਂ ਦਾ ਗਰੰਟੀ ਦੇ ਨਾਲ ਨਬਜ਼ ਦੇਖ ਕੇ ਦੇਸੀ ਜੜੀ ਬੂਟੀਆਂ ਦੇ ਨਾਲ ਆਪਾਂ ਇਲਾਜ ਕਰਦੇ ਹਾਂ। ਉਹ ਹਰ ਐਤਵਾਰ ਨੂੰ ਡਸਕੇ ਪਿੰਡ ਦੇ ਵਿੱਚ ਸਾਨੂੰ ਮਿਲ ਸਕਦੇ ਆ। ਡਸਕਾ ਪਿੰਡ ਹੈ ਜਿਹੜਾ, ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਤਹਿਸੀਲ ਇਹਨੂੰ ਲਹਿਰਾ ਗਾਗਾ ਲੱਗਦੀ ਹੈ। ਨੇੜੇ ਸ਼ਹਿਰ ਕਈ ਨੇ, ਜਿਵੇਂ ਬੁਲਾਡਾ ਵੀ ਨੇੜੇ ਲੱਗਦਾ ਸ਼ਹਿਰ, ਬਰੇਟਾ ਵੀ ਸ਼ਹਿਰ ਨੇੜੇ ਲੱਗਦਾ ਹੈ, ਸੁਨਾਮ ਵੀ, ਇਸੇ ਤਰ੍ਹਾਂ ਲਹਿਰਾ ਵੀ, ਇਹ ਸਾਰੇ ਨੇੜੇ ਆ ਗਏ ਸ਼ਹਿਰ। ਹਰ ਐਤਵਾਰ ਨੂੰ ਆਪਾਂ ਡਸਕੇ ਪਿੰਡ 'ਚ ਮਿਲਦੇ ਹਾਂ। ਪਿੰਡ ਦੇ ਬਾਹਰ ਬਾਹਰ ਗੁਰਦੁਆਰਾ ਹੈ, ਗੁਰੂ ਰਾਮਦਾਸ ਸਰ ਜਾਂ ਦਸ਼ਮੇਸ਼ ਨਗਰ ਡਸਕਾ, ਤੁਸੀਂ ਇਸ ਗੁਰਦੁਆਰਾ ਸਾਹਿਬ 'ਚ ਮਿਲ ਸਕਦੇ ਹੋ ਮੈਨੂੰ, ਇੱਥੇ ਦਵਾਖਾਨਾ ਆਪਣਾ ਕੋਲ। ਹਰ ਐਤਵਾਰ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ। ਇੱਕ ਹੋਰ ਤੁਹਾਡੇ ਧਿਆਨ 'ਚ ਲਿਆਦਿਆਂ, ਕਈ ਸਾਨੂੰ ਪੁੱਛਦੇ ਆ, ਅੰਮ੍ਰਿਤਪਾਲ ਨਾਂ ਦਾ ਇੱਕ ਲੜਕਾ ਯੂਟਿਊਬ 'ਤੇ, ਫੇਸਬੁੱਕ 'ਤੇ, ਵਟਸਐਪ 'ਤੇ ਉਹ ਸਾਡੇ ਦਵਾਖਾਨੇ ਨੂੰ ਬਦਨਾਮ ਕਰ ਰਿਹਾ। ਫਰੋਡ ਬੰਦਾ ਇੱਕ ਨੰਬਰ ਦਾ, ਕਿਉਂਕਿ ਉਹਨੇ ਜਿੰਨੇ ਸਾਡੇ 'ਤੇ ਇਲਜ਼ਾਮ ਲਾਏ ਆ ਸਾਡੇ ਦਵਾਖਾਨੇ 'ਤੇ, ਕਿਉਂਕਿ ਹਰ ਇੱਕ ਪਿੰਡ 'ਚ ਵਿਰੋਧੀ ਹੁੰਦੇ ਆ, ਵਿਰੋਧੀ ਧਿਰ ਹੁੰਦੀ ਹੈ, ਅਤੇ ਉਹਨਾਂ ਤੋਂ ਫਿਰ ਜਰਿਆ ਨਹੀਂ ਜਾਂਦਾ ਜ਼ਿਆਦਾ ਚੜ੍ਹਾਈ। ਜਦੋਂ ਮਰੀਜ਼ ਐਤਵਾਰ ਨੂੰ ਇੰਨੇ ਆਉਂਦੇ ਆ, ਹੈ ਨਾ, ਤਾਂ ਵੱਡੇ ਵੱਡੇ ਅਫਸਰ ਆਉਂਦੇ ਆ, ਫਿਰ ਉਹਨਾਂ ਤੋਂ ਝੱਲਿਆ ਨਹੀਂ ਜਾਂਦਾ, ਤਾਂ ਫਿਰ ਉਹ ਈਰਖਾ ਪ੍ਰਗਟ ਵੀ ਕਰਨੀ ਆ ਉਹਨਾਂ ਨੇ। ਤਾਂ ਫਿਰ ਉਹਨਾਂ ਨੇ, ਉਹ ਅੰਮ੍ਰਿਤਪਾਲ ਸਾਡੇ ਕੋਲ ਕੰਮ ਕਰਦਾ ਸੀ, ਉਹਦੇ ਗਲਤੀਆਂ ਕਰਕੇ ਅਸੀਂ ਕੱਢਿਆ ਉਹਨੂੰ, ਅਤੇ ਉਹ ਬੰਦੇ ਨੂੰ ਉਹਨਾਂ ਨੇ ਚੱਕ ਕੇ ਉਹ ਤੋਂ ਵੀਡੀਓ ਕਿੰਨੀਆਂ ਪਵਾਉਂਦੇ ਆ, SSP ਦਫ਼ਤਰ 'ਚ ਦਰਖਾਸਤ ਪਵਾਈ ਉਹਨਾਂ ਨੇ, DSP ਮਾਨਯੋਗ ਲਹਿਰਾ, ਥਾਣਾ ਲਹਿਰਾ, DGP, IG ਪਟਿਆਲਾ, ਮੁੱਖ ਮੰਤਰੀ, ਇਸੇ ਤਰ੍ਹਾਂ ਸਿਹਤ ਵਿਭਾਗ, ਇੰਨੇ ਕੁ ਦਫ਼ਤਰਾਂ 'ਚ ਉਹਨੇ ਸਾਡੇ ਖਿਲਾਫ ਅਰਜ਼ੀਆਂ ਦਰਖਾਸਤਾਂ ਪਵਾਈਆਂ, ਕਿੰਨੇ ਇਲਜ਼ਾਮ ਲਵਾਏ। ਉਹਨਾਂ ਸਾਰਿਆਂ ਦੀ ਜਾਂਚ ਹੋ ਚੁੱਕੀ ਹੈ ਬਰੀਕੀ ਦੇ ਨਾਲ, ਸਿਹਤ ਵਿਭਾਗ ਵੱਲੋਂ ਅੱਡ, SSP ਦਫ਼ਤਰ ਵੱਲੋਂ ਅੱਡ, IG ਦਫ਼ਤਰ ਵੱਲੋਂ ਅੱਡ, ਹਰ ਇੱਕ ਮਹਿਕਮੇ ਵੱਲੋਂ ਪੂਰੀ ਜਾਂਚ ਹੋ ਚੁੱਕੀ ਹੈ। ਉਹ ਸਾਰੀਆਂ RTIਆਂ ਆਪਾਂ ਕਢਾ ਲਈਆਂ ਨੇ, ਅਤੇ ਮੈਂ ਖੁਦ ਮੂਣਕ ਕੋਰਟ ਦੇ ਵਿੱਚ, ਮਾਣਯੋਗ ਕੋਰਟ ਮੂਣਕ ਦੇ ਵਿੱਚ, ਇਸ ਬੰਦਿਆਂ 'ਤੇ, 5 ਬੰਦੇ ਹੈ, ਇਹਨਾਂ ਬੰਦਿਆਂ 'ਤੇ ਮਾਣ ਹਾਨੀ ਦਾ ਪਰਚਾ ਕਟਾ ਦਿੱਤਾ। 27 ਤਰੀਕ ਹੈ ਇਹਨਾਂ ਦੀ ਪੇਸ਼ੀ ਹੈ, ਜ਼ਮਾਨਤਾਂ ਕਰਾ ਰਹੇ ਆ ਹੁਣ। ਇਹ ਬੰਦੇ ਇੰਨੇ ਫਰੋਡ ਸੀ, ਦੇਖੋ ਤੁਸੀਂ, ਹਰ ਇੱਕ ਅਫਸਰ ਨੇ ਇਹਨਾਂ ਦੇ ਖਿਲਾਫ਼ ਲਿਖਿਆ, ਹਰ ਇੱਕ ਅਫਸਰ ਨੇ ਇਹਨਾਂ ਨੂੰ ਝੂਠਾ ਲਿਖਿਆ, ਅਤੇ ਇਹਨਾਂ ਨੇ ਜਿੰਨੇ ਸਾਡੇ 'ਤੇ ਇਲਜ਼ਾਮ ਲਾਏ ਉਹ ਸਾਰੇ ਸਾਨੂੰ ਉਹਦੇ 'ਚ ਨਿਰਦੋਸ਼ ਤੈਨਾ ਹੈ, ਸਾਰੇ ਝੂਠੇ ਆ ਇਹਨਾਂ ਦੇ। ਹੁਣ ਇਹ ਡਸਕੇ ਪਿੰਡ 'ਚ ਵੀ ਇਹਨਾਂ ਦਾ ਗਰੁੱਪ ਹੈ, ਜਦੋਂ ਐਤਵਾਰ ਨੂੰ ਮਰੀਜ਼ ਆਉਂਦੇ ਆ ਨਾ ਸਾਡੇ ਇੱਥੇ, ਤਾਂ ਉਹ ਪੁੱਛ ਲੈਂਦੇ ਆ, ਕਿਉਂਕਿ ਖੜ੍ਹ ਜਾਂਦੇ ਆ ਸੜਕਾਂ 'ਤੇ ਲੋਕਾਂ ਨੂੰ ਗਲਤ ਗਾਈਡ ਕਰਨ ਵਾਸਤੇ, ਮਰੀਜ਼ਾਂ ਨੂੰ ਗਲਤ ਗਾਈਡ ਕਰਨ ਵਾਸਤੇ, ਵੀ ਜੇ ਉੱਧਰ ਨਹੀਂ ਚੱਲੀ ਤਾਂ ਇੱਧਰ ਚਲਾ ਲਓ ਮਰੀਜ਼ਾਂ ਨੂੰ, ਉਹ ਡਸਕੇ ਤੋਂ ਹੀ ਭੇਜ ਦਿਆ ਕਰੋ ਗਲਤ ਮਲਤ ਦੱਸ ਕੇ। ਤਾਂ ਉਹ ਮਰੀਜ਼ਾਂ ਨੂੰ ਗਲਤ ਗਾਈਡ ਕਰਦੇ ਆ, ਵੀ ਨਸ਼ਾ ਪਾਉਂਦੇ ਆ ਜੀ, ਇਹ ਜੀ ਇਹਨਾਂ ਦੀਆਂ ਦਵਾਈਆਂ 'ਚ ਕੋਈ ਅਸਰ ਨਹੀਂ, ਇਹ ਤਾਂ ਦਵਾਈਆਂ ਗਲਤ ਦਿੰਦੇ ਆ, ਇਹਨਾਂ ਨਾਲ ਠੀਕ ਨਹੀਂ ਹੁੰਦਾ। ਇੰਨਾ ਕੁਛ ਡਸਕੇ ਪਿੰਡ ਦੇ ਵਿੱਚ ਕੁਛ ਲੋਕ ਨੇ ਸ਼ਰਾਰਤੀ, ਇਸ ਅੰਮ੍ਰਿਤਪਾਲ ਦੀ ਪਾਰਟੀ ਦੀ, ਤਾਂ ਉਹ ਗਲਤ ਗਾਈਡ ਕਰਦੇ ਆ ਲੋਕਾਂ ਨੂੰ ਬਹੁਤ, ਕਿਉਂਕਿ ਈਰਖਾ ਹੈ ਨਾ ਅੰਦਰ। ਕਿਉਂਕਿ ਜਦੋਂ ਕੋਈ ਵੀ ਬੰਦਾ ਆਪਣੇ ਕਿਸੇ ਫੀਲਡ ਦੇ ਵਿੱਚੋਂ ਵਿਕਾਸ ਕਰਦਾ, ਤਾਂ ਉਹਦੀਆਂ ਲੱਤਾਂ ਖਿੱਚਣ ਵਾਲੇ ਹਰ ਕਿਤੇ ਹੁੰਦੇ ਆ, ਬਾਬੇ ਨਾਨਕ ਦੇ ਪਿੱਛੇ ਵੀ ਲੱਗੇ, ਜਿੰਨੇ ਸਮਾਜ ਸੇਵੀ ਆ ਸਭ ਦੇ ਪਿੱਛੇ ਹੁੰਦੇ ਆ ਨਾ। ਤਾਂ ਐਵੇਂ ਇਹ ਅੰਮ੍ਰਿਤਪਾਲ ਇਹਦੀ ਟੀਮ ਹੈ, ਹੁਣ ਡਸਕੇ ਪਿੰਡ 'ਚ ਮਰੀਜ਼ਾਂ ਨੂੰ ਐਤਵਾਰ ਨੂੰ ਗਲਤ ਗਾਈਡ ਕਰਨਗੇ। ਕਈ ਵਿਚਾਰਿਆਂ ਨੂੰ ਇੰਨਾ ਕੁ ਗਲਤ ਗਾਈਡ ਕਰ ਦਿੰਦੇ ਆ ਵੀ ਉਹ ਅੰਮ੍ਰਿਤਸਰ ਤੋਂ ਆਇਆ ਉਹਨਾਂ ਨੂੰ ਬੈਗ ਮੋੜ ਦਿੰਦੇ ਆ। ਤਾਂ ਇਹੋ ਜਿਹੇ ਬੰਦੇ ਵੀ ਆ ਸਾਡੇ ਪਿੰਡ 'ਚ, ਤਾਂ ਇਹੋ ਜਿਹਿਆਂ ਤੋਂ ਤੁਸੀਂ ਜ਼ਰੂਰ ਸੁਚੇਤ ਰਹੋ। ਅੱਜ ਜਿਸ ਬਿਮਾਰੀ ਦੇ ਸੰਬੰਧ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਆਇਆ, ਉਹ ਹੈ ਨੌਜਵਾਨਾਂ ਨਾਲ, ਅੱਧਖੜ ਨਾਲ, ਬੁਢੇਪੇ ਦੇ ਵਿੱਚ ਵੀ, ਜਵਾਨੀ ਦੇ ਵਿੱਚ ਵੀ, ਅੱਧਖੜ ਉਮਰ ਦੇ ਵਿੱਚ ਵੀ,
ਇਹ ਪ੍ਰੋਬਲਮ ਆ ਜਾਂਦੀ ਹੈ, ਕਿਸੇ ਵੀ ਸਟੇਜ ਦੇ ਵਿੱਚ ਇਹ ਪ੍ਰੋਬਲਮ ਆ ਜਾਂਦੀ ਹੈ, ਉਹ ਹੈ ਨਾਮਰਦੀ। ਜਾਂ ਤਾਂ ਬਿਲਕੁਲ ਹੀ ਲਿੰਗ ਹੈ ਜਿਹੜਾ ਉਹ ਤਣਾਅ ਉਹਦੇ 'ਚੋਂ ਖਤਮ ਹੋ ਜਾਂਦਾ, ਜਾਂ ਬਿਲਕੁਲ ਘੱਟ ਜਾਂਦਾ, ਟੇਢਾਪਣ ਆ ਜਾਂਦਾ, ਛੋਟਾਪਣ ਆ ਜਾਂਦਾ, ਪਤਲਾਪਣ ਆ ਜਾਂਦਾ, ਵੀਰਜ ਖਤਮ ਹੋ ਜਾਂਦਾ, ਪਤਲਾ ਪਾਣੀ ਵਰਗਾ ਹੋ ਜਾਂਦਾ, ਜਾਂ ਜਿਹਨੂੰ ਕਹਿੰਦੇ ਅਸੀਂ ਨਮਰਦ ਹੋ ਜਾਂਦਾ ਬੰਦਾ, ਸੈਕਸ ਟਾਈਮ ਜ਼ੀਰੋ ਹੋ ਜਾਂਦੀ ਹੈ ਜਿਹਨਾਂ ਦੀ, ਉਹਨਾਂ ਵਾਸਤੇ ਇਹ ਅੰਮ੍ਰਿਤ ਹੈ ਨੁਸਖਾ ਜਿਹੜਾ ਮੈਂ ਅੱਜ ਤੁਹਾਡੀ ਝੋਲੀ 'ਚ ਪਾਉਣ ਲੱਗਿਆ। ਮੈਂ ਸ਼ਟਾਮ 'ਤੇ ਲਿਖ ਕੇ 10 ਲੱਖ ਗਰੰਟੀ ਦੇ ਸਕਦਾ ਜੇ ਬੰਦਾ ਇਹ ਨੁਸਖਾ ਬਣਾ ਕੇ ਠੀਕ ਨਾ ਹੋ ਸਕੇ। ਜੇ ਬੰਦਾ ਇਹ ਨੁਸਖਾ ਬਣਾ ਕੇ ਖਾਵੇ ਇੱਕ ਹਫ਼ਤੇ 'ਚ ਠੀਕ ਨਾ ਹੋਵੇ ਤਾਂ ਮੈਂ ਇਹਦੇ 'ਤੇ ਜੋ ਮਰਜ਼ੀ ਡੰਡ ਲਾ ਲਏ। ਲਿਖ ਕੇ ਸ਼ਟਾਮ 'ਤੇ ਗਰੰਟੀ ਦੇ ਸਕਦਾ, ਪਰ ਤੁਸੀਂ ਚੀਜ਼ਾਂ ਵਧੀਆ ਲੈਣੀਆਂ, ਪਿਓਰ ਲੈਣੀਆਂ। ਇਹ ਨੁਸਖਾ ਤੁਹਾਨੂੰ ਕੋਈ ਕਿੰਨੇ ਪੈਸੇ ਮਰਜ਼ੀ ਤੋਂ ਕੋਈ ਦੇ ਨਹੀਂ ਸਕਦੇ, ਪਰ ਮੈਂ ਤੁਹਾਡੀ ਝੋਲੀ 'ਚ ਹਰ ਇੱਕ ਨੁਸਖਾ ਪਾ ਰਿਹਾ, ਜੋ ਕੁਛ ਮੇਰੇ ਕੋਲ ਮੈਂ ਤੁਹਾਨੂੰ ਦੇ ਰਿਹਾ ਤਾਂ ਜੋ ਅੱਗੇ ਇਹ ਚੀਜ਼ ਚੱਲਦੀ ਰਹੇ। ਕਈ ਵੈਦ ਨੇ ਨੁਸਖੇ ਲੈ ਕੇ ਮਰ ਗਏ ਯਾਰ, ਨਾਲ ਹੀ ਕਿਸੇ ਨੂੰ ਕੋਈ ਫਾਇਦਾ ਨਹੀਂ ਹੋਇਆ, ਪਰ ਮੈਂ ਚਾਹੁੰਦਾ ਵੀ ਪੀੜ੍ਹੀ ਦਰ ਪੀੜ੍ਹੀ ਨਾ ਚੱਲੇ, ਤੁਹਾਡੇ 'ਚ ਹੀ ਸਾਰਾ ਕੁਛ ਵੰਡਿਆ ਜਾਵੇ। ਜੋ ਮੈਨੂੰ ਕਿਸੇ ਮਹਾਂਪੁਰਸ਼ਾਂ ਨੇ ਦਿੱਤਾ ਮੈਂ ਤੁਹਾਨੂੰ ਦੇ ਰਿਹਾ। ਸੋ ਅੱਜ ਜਿਸ ਬਿਮਾਰੀ ਹੈ ਉਹ ਮੈਂ ਤੁਹਾਨੂੰ ਦੱਸ ਦਿੱਤੀ ਹੈ, ਨਮਰਦੀ। ਚਾਹੇ ਉਹ ਬੱਚਾ ਨੌਜਵਾਨ ਹੈ, ਚਾਹੇ ਅੱਧ ਖੜ ਹੈ, ਚਾਹੇ ਬੁਢੇਪੇ 'ਚ 80-90 ਸਾਲ ਦੀ ਉਮਰ ਤੱਕ ਇਹ ਦਵਾਈ ਤੁਸੀਂ ਵਰਤ ਸਕਦੇ ਹੋ। ਤਾਂ ਉਹ ਨੋਟ ਕਰ ਲਓ, ਪਹਿਲਾਂ ਭਸਮਾਂ ਜਿਹੜੀਆਂ ਲੈਣੀਆਂ ਨੇ ਉਹ ਨੋਟ ਕਰ ਲੈਣਾ। ਅਤੁੱਲ ਸ਼ਕਤੀ ਦਾਤਾ ਯੋਗ, ਅਤੁੱਲ ਸ਼ਕਤੀ ਦਾਤਾ ਯੋਗ, ਇਹ 5 ਗ੍ਰਾਮ ਲੈਣਾ। ਵੈਦਨਾਥ ਕੰਪਨੀ ਲੈ ਲਓ, ਡਾਵਰ ਲੈ ਲਓ, ਝੰਡੂ ਲੈ ਲਓ, ਪਤੰਜਲੀ ਜਿਹੜੀ ਮਰਜ਼ੀ ਕੰਪਨੀ ਲੈ ਲਓ, ਦੇਸੀ ਦੇ ਲੈ ਲਓ ਵਧੀਆ। ਕੇਸਰੀ ਕਲਪ ਇਹ 5 ਗ੍ਰਾਮ, ਮੁਕਤਾ ਸ਼ਕਤੀ ਭਸਮ ਇਹ 10 ਗ੍ਰਾਮ, ਚਾਂਦੀ ਭਸਮ 1 ਗ੍ਰਾਮ, ਲੋਹਾ ਭਸਮ 10 ਗ੍ਰਾਮ, ਸਿੱਧ ਮਕਰ ਧਵਜ 5 ਗ੍ਰਾਮ, ਸੋਨਾ ਭਸਮ 1 ਗ੍ਰਾਮ, ਬੰਗ ਭਸਮ 1 ਗ੍ਰਾਮ, ਤਿਰਬੰਗ ਭਸਮ 10 ਗ੍ਰਾਮ, ਅਤੇ ਬੰਗ ਭਸਮ 10 ਗ੍ਰਾਮ, ਤਿਰਬੰਗ ਭਸਮ ਵੀ 10 ਗ੍ਰਾਮ, ਸਿਰੰਗ ਭਸਮ 10 ਗ੍ਰਾਮ, ਸਿੰਗਰਫ ਭਸਮ 10 ਗ੍ਰਾਮ, ਗਲੋਏ 7 10 ਗ੍ਰਾਮ, ਚੰਦਰਹਾਸ ਰਸ 10 ਗ੍ਰਾਮ, ਹੀਰਾ ਭਸਮ 10 ਗ੍ਰਾਮ, ਕਸਤੂਰੀ ਵਧੀਆ 1 ਗ੍ਰਾਮ, ਕੇਸਰ 10 ਗ੍ਰਾਮ, ਅਬਰਕ ਭਸਮ 10 ਗ੍ਰਾਮ, ਰਿਸੌਂਤ ਭਸਮ 10 ਗ੍ਰਾਮ, ਨਾਗ ਭਸਮ 10 ਗ੍ਰਾਮ, ਬਸੰਤ ਕੁਸਮਾਰਕ ਰਸ 5 ਗ੍ਰਾਮ। ਇਹ ਤਾਂ ਨੇ ਸਾਰੇ ਆ ਭਸਮਾਂ, ਵਧੀਆ ਕਿਸੇ ਕੰਪਨੀ ਦੀਆਂ ਲੈ ਕੇ ਸਾਰੀਆਂ ਨੂੰ ਖੋਲ੍ਹ ਕੇ ਮਿਕਸ ਕਰ ਲੈਣਾ ਇੱਕ ਥਾਂ 'ਤੇ। ਹੁਣ ਜਿਹੜੀਆਂ ਜੜੀ ਬੂਟੀਆਂ ਦੇ ਵਿੱਚ ਇਹਨਾਂ ਨੂੰ ਮਿਲਾਉਣਾ ਉਹ ਨੋਟ ਕਰ ਲਓ। ਸ਼ਤਾਵਰ ਲੈਣਾ 20 ਗ੍ਰਾਮ, ਅਸ਼ਵਗੰਧਾ ਲੈਣੀ ਹੈ 20 ਗ੍ਰਾਮ, ਮੁਸਲੀ ਸਫੇਦ ਲੈਣੀ ਹੈ 20 ਗ੍ਰਾਮ, ਮੁਸਲੀ ਕਾਲੀ ਲੈਣੀ ਹੈ ਉਹ 20 ਗ੍ਰਾਮ, ਕੌਂਚ ਬੀਜ ਚਿੱਟੇ 20 ਗ੍ਰਾਮ, ਸਾਲਮ ਪੰਜਾ 20 ਗ੍ਰਾਮ, ਸਾਲਮ ਮਿਸ਼ਰੀ 20 ਗ੍ਰਾਮ, ਵਿਧਾਰੀ ਗੰਧ 20 ਗ੍ਰਾਮ, ਜੁੰਦ 20 ਗ੍ਰਾਮ, ਰੇਗਮਾਹੀ 20 ਗ੍ਰਾਮ, ਛੋਟੀ ਇਲਾਚੀ 20 ਗ੍ਰਾਮ, ਮਗਾਂ 20 ਗ੍ਰਾਮ, ਸੁੰਡ 20 ਗ੍ਰਾਮ, ਅਲਸੀ 20 ਗ੍ਰਾਮ, ਤਿਲ ਕਾਲੇ 20 ਗ੍ਰਾਮ, ਧਤੂਰੇ ਦੇ ਬੀਜ ਸ਼ੁੱਧ ਕੀਤੇ ਹੋਏ 20 ਗ੍ਰਾਮ, ਕੁਚਲਾ ਸ਼ੁੱਧ ਕੀਤਾ ਹੋਇਆ 20 ਗ੍ਰਾਮ, ਜਵੈਤਰੀ 20 ਗ੍ਰਾਮ, ਅਕਰਕਰਾ ਇਰਾਨੀ 20 ਗ੍ਰਾਮ, ਮੁਸਲੀ ਸਿੰਬਲ 20 ਗ੍ਰਾਮ, ਲੌਂਗ 20 ਗ੍ਰਾਮ, ਬੰਸ ਲੋਚਣ ਵਧੀਆ 20 ਗ੍ਰਾਮ, ਜੈਫਲ 20 ਗ੍ਰਾਮ, ਕਾਕੜਾ ਸਿੰਗੀ 20 ਗ੍ਰਾਮ। ਇਹ ਸਾਰੀਆਂ ਜੜੀ ਬੂਟੀਆਂ 20-20 ਗ੍ਰਾਮ ਲੈਣੀਆਂ। ਹੁਣ ਇਹ ਜਿੰਨੀਆਂ ਜੜੀ ਬੂਟੀਆਂ ਨੇ ਇਹਨਾਂ ਨੂੰ ਮਿਕਸੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਬਰੀਕ ਪੀਸ ਦੇਣਾ, ਅਤੇ ਜਿਹੜੀਆਂ ਮੈਂ ਭਸਮਾਂ ਦੱਸੀਆਂ ਸੀ ਉਹਨਾਂ ਸਾਰੀਆਂ ਨੂੰ ਮਿਕਸ ਕਰਕੇ ਇਹ ਜੜੀ ਬੂਟੀਆਂ ਦੇ ਵਿੱਚ ਪੀਸੀਆਂ ਹੋਈਆਂ ਦੀਆਂ ਮਿਲਾ ਕੇ ਫਿਰ ਚੰਗੀ ਤਰ੍ਹਾਂ ਗ੍ਰੈਂਡ ਦੇ ਵਿੱਚ ਘੁਮਾ ਦਿਓ। ਸਾਰੀ ਦਵਾਈ ਇੱਕ ਜਾਣ ਕਰਕੇ ਰੱਖ ਲੈਣੀ ਹੈ ਕਿਸੇ ਡੱਬੇ ਦੇ ਵਿੱਚ ਪਾ ਕੇ। ਇੱਕ ਚਮਚ ਦਵਾਈ ਹੈ ਪੂਰੇ ਦਿਨ 'ਚ ਲੈਣੀ ਹੈ ਜਿਹੜੀ, ਜਿਵੇਂ ਕਿ ਅੱਧਾ ਚਮਚਾ ਦਵਾਈ ਸਵੇਰੇ ਖਾਲੀ ਪੇਟ, ਅੱਧਾ ਚਮਚਾ ਦਵਾਈ ਸ਼ਾਮ ਨੂੰ ਰੋਟੀ ਤੋਂ 2 ਘੰਟੇ ਪਹਿਲਾਂ, ਅੱਧਾ ਚਮਚਾ ਦਵਾਈ ਸਵੇਰੇ ਖਾਲੀ ਪੇਟ, ਅੱਧਾ ਚਮਚਾ ਦਵਾਈ ਸ਼ਾਮ ਨੂੰ ਰੋਟੀ ਤੋਂ 2 ਘੰਟੇ ਪਹਿਲਾਂ। 1 ਗਲਾਸ ਦੁੱਧ ਲੈ ਲੈਣਾ, ਉਹਦੇ ਵਿੱਚ 1 ਚਮਚ ਦੇਸੀ ਘਿਓ ਗਾਂ ਦਾ
ਵਧੀਆ ਆਪ ਬਣਾਇਆ ਹੋਵੇ ਉਹ ਪਾ ਲੈਣਾ ਜਾਂ ਮੱਖਣ ਪਾ ਲੈਣਾ ਇੱਕ ਚਮਚ ਚੰਗੀ ਤਰ੍ਹਾਂ ਮਿਕਸ ਕਰਕੇ ਉਹਦੇ ਨਾਲ ਲੈਣੀ ਹੈ ਤੁਸੀਂ ਅੱਧਾ ਦਵਾਈ ਚਮਚਾ ਸਵੇਰੇ ਅੱਧਾ ਚਮਚਾ ਸ਼ਾਮ ਨੂੰ ਇੱਕ ਗਲਾਸ ਦੁੱਧ 'ਚ ਇੱਕ ਚਮਚਾ ਦੇਸੀ ਘਿਓ ਦਾ ਜਾਂ ਮੱਖਣ ਦਾ ਪਾ ਕੇ ਗਾਂ ਦਾ ਘਿਓ ਹੋਵੇ ਮੈਂ ਗਰੰਟੀ ਲਿਖ ਕੇ ਸਟਾਮ 'ਤੇ ਦੇਣ ਨੂੰ ਤਿਆਰ ਹਾਂ ਨਮਰਦੀ ਪਹਿਲੇ 7 ਦਿਨਾਂ 'ਚ ਇਸ ਨੁਸਖੇ ਨਾਲ ਖਤਮ ਹੋ ਜੂ ਟਾਈਮਿੰਗ ਪਹਿਲੇ 15 ਦਿਨਾਂ 'ਚ ਪੂਰੀ ਵਧੀਆ 15 ਤੋਂ 20 ਮਿੰਟ 'ਚ ਵੱਜ ਜੂਗੀ ਸ਼ੁਕਰਾਣੂ ਬਿਲਕੁਲ ਡੈਡ ਹੈ ਉਹ ਬੰਦੇ ਦੇ ਮਹੀਨੇ 'ਚ ਸ਼ੁਕਰਾਣੂ 30-35% ਇਹਦੇ ਨਾਲ ਹੋ ਜਾਣਗੇ ਬਿਲਕੁਲ ਨਮਰਦ ਹੈ 7 ਜਾਂ 8 ਦਿਨਾਂ ਦੇ ਵਿੱਚ ਸਰੀਰ ਦੁਬਾਰੇ ਚੱਲ ਪਊਗਾ ਢਿੱਲਾਪਣ ਹੈ ਪਹਿਲੇ 2-3 ਦਿਨਾਂ 'ਚ ਪੂਰਾ ਤਣਾਅ ਦੇ ਵਿੱਚ ਆਉਣ ਲੱਗ ਜੂ ਮੈਂ ਸ਼ਟਾਮ 'ਤੇ ਗਰੰਟੀ ਲਿਖ ਕੇ ਦੇਣ ਨੂੰ ਤਿਆਰ ਹਾਂ ਤੁਸੀਂ ਇਹ ਨੁਸਖੇ ਨੂੰ ਵਰਤੋ ਤੁਹਾਨੂੰ ਪਹਿਲੇ ਦਿਨ ਤੋਂ ਰਿਜ਼ਲਟ ਮਿਲਣਾ ਸ਼ੁਰੂ ਹੋ ਜੂਗਾ ਇਸ ਨੁਸਖੇ ਨਾਲ ਅਜਮਾਇਆ ਹੋਇਆ ਇਹ ਨੁਸਖਾ ਹੈ ਬਾਕੀ ਆਪ ਬਣਾ ਸਕਦੇ ਹੋ ਸਾਰੀਆਂ ਪਿਓਰ ਚੀਜ਼ਾਂ ਲੈ ਕੇ ਬਣਾ ਲੈਣਾ ਨਹੀਂ ਤਾਂ ਹਰ ਐਤਵਾਰ ਨੂੰ ਡਸਕੇ ਪਿੰਡ ਦੇ ਵਿੱਚ ਮੈਂ ਮਿਲਦਾ ਮੈਨੂੰ ਮਿਲ ਕੇ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਾ ਸਕਦੇ ਦਵਾਈਆਂ ਸਾਰੀਆਂ ਬਣੀਆਂ ਹੋਈਆਂ ਅਸੀਂ ਦਿੰਦੇ ਤਾਂ ਤੁਸੀਂ ਆਪ ਬਣਾਉਣੀ ਆਪ ਬਣਾ ਸਕਦੇ ਹੋ ਬਣੀ ਹੋਈ ਲੈਣੀ ਹੈ ਤਾਂ ਸਾਡੇ ਤੋਂ ਹਰ ਐਤਵਾਰ ਨੂੰ ਲੈ ਸਕਦੇ ਹੋ ਬਾਕੀ ਗਲਤ ਬੰਦਿਆਂ ਤੋਂ ਜ਼ਰੂਰ ਸੁਚੇਤ ਰਹੋ ਡਸਕੇ ਪਿੰਡ 'ਚ ਗਲਤ ਗਾਈਡ ਕਰਨ ਵਾਲੇ ਬਹੁਤ ਨੇ ਜਿਹੜੇ ਤੁਹਾਨੂੰ ਉੱਥੋਂ ਮੋੜਨ ਦੀ ਪਾਵਰ ਵੀ ਰੱਖਦੇ ਆ ਵੀ ਤੁਸੀਂ ਮੁੜ ਜੋ ਬਸ ਇੱਥੇ ਕੁਛ ਨਹੀਂ ਹੈਗਾ ਤਾਂ ਉਹੋ ਜਿਹੇ ਲੋਕਾਂ ਤੋਂ ਜ਼ਰੂਰ ਬਚਿਓ ਉਹੋ ਜਿਹੇ ਲੋਕਾਂ ਤੋਂ ਜ਼ਰੂਰ ਸੁਚੇਤ ਰਹੋ ਅੰਮ੍ਰਿਤਪਾਲ ਵਰਗਿਆਂ ਤੋਂ ਜ਼ਰੂਰ ਸੁਚੇਤ ਰਹੋ ਬਾਕੀ ਇਹਨਾਂ 'ਤੇ ਪਰਚਾ ਕੱਟ ਚੁੱਕਿਆ ਮਾਣਹਾਨੀ ਦਾ ਬਾਕੀ ਅਦਾਲਤ ਦੇ ਵਿੱਚ ਹੁਣ ਚੱਲੂਗਾ ਕੰਮ ਸੋ ਤੁਹਾਡਾ ਸਭ ਦਾ ਧੰਨਵਾਦ ਬਾਕੀ ਹਰ ਐਤਵਾਰ ਨੂੰ ਡਸਕੇ ਪਿੰਡ ਦੇ ਵਿੱਚ ਮੈਂ ਮਿਲਦਾ ਤੁਸੀਂ ਮੈਨੂੰ ਮਿਲ ਕੇ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ ਬਾਕੀ ਇਸ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ ਵਟਸਐਪ ਫੇਸਬੁੱਕ ਯੂਟਿਊਬ ਦੇ ਉੱਪਰ ਬਾਕੀ ਅੱਗੇ ਜ਼ਰੂਰ ਪ੍ਰਚਾਰ ਵੀ ਕਰਿਆ ਕਰੋ ਬਾਕੀ ਇਹ ਨੁਸਖੇ ਅੱਗੇ ਵੀ ਦੱਸਿਆ ਕਰੋ ਲਿਖ ਕੇ ਵੀ ਰੱਖੋ ਤਾਂ ਜੋ ਆਯੁਰਵੇਦ ਨੂੰ ਅਸੀਂ ਘਰ ਘਰ ਦੇ ਵਿੱਚ ਸੰਭਾਲ ਸਕੀਏ ਤੁਹਾਡਾ ਸਭ ਦਾ ਧੰਨਵਾਦ ਜਿੰਨੇ ਸਾਡੇ ਨਾਲ ਜੁੜੇ ਹੋ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ